ਟ੍ਰੈਫਿਕ ਪੁਲਿਸ ਪਟਿਆਲਾ ਨੇ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਧਾਰਨ ਦੇ ਲਈ ਆਪਣਾ ਏਜੰਡਾ ਜਾਰੀ ਕਰ ਦਿੱਤਾ ਹੈ ਜਿਸ ਅਨੁਸਾਰ ਭ੍ਰਿਸ਼ਟਾਚਾਰ ਨੂੰ ਰੋਕਣ ਲਈ ਪੂਰੀ ਪਾਰਦਰਸ਼ਤਾ ਨਾਲ ਲੋਕਾਂ ਨੂੰ ਜਾਗਰੂਕ ਕੀਤਾ ਜਾਵੇਗਾ। ਪਟਿਆਲਾ ਵਿਖੇ ਤਾਇਨਾਤ ਐਸਪੀ ਟ੍ਰੈਫਿਕ ਅਧਿਕਾਰੀ ਕਵਰਦੀਪ ਕੌਰ ਨੇ ਪੁਲਿਸ ਲਾਈਨ ਵਿਖੇ ਆਯੋਜਿਤ ਕੀਤੀ ਗਈ ਪ੍ਰੈਸ ਕਾਨਫਰੰਸ ਵਿੱਚ ਦੱਸਿਆ ਕਿ ਸ਼ਹਿਰ ਦੀ ਟ੍ਰੈਫਿਕ ਵਿਵਸਥਾ ਨੂੰ ਸੁਧਾਰਨ ਦੇ ਲਈ ਆਧੁਨਿਕ ਤਕਨੀਕ ਦੀ ਮਦਦ ਲੈਂਦੇ ਹੋਏ ਯੋਜਨਾ ਜਾਰੀ ਕੀਤੀ ਗਈ ਹੈ। ਉਨ੍ਹਾਂ ਦੱਸਿਆ ਕਿ ਰੁਟੀਨ ਵਿੱਚ ਟ੍ਰੈਫਿਕ ਡਿਊਟੀ ਦੌਰਾਨ ਨਿਯਮਾਂ ਦੀ ਪਾਲਣਾ ਨਾ ਕਰਨ ਵਾਲੇ ਲੋਕਾਂ ਦੇ ਚਲਾਨ ਕੱਟਣ ਤੋਂ ਇਲਾਵਾ ਕਈ ਤਰ੍ਹਾਂ ਦੀਆਂ ਵਿਸ਼ੇਸ਼ ਮੁਹਿੰਮਾਂ ਚਲਾਈਆਂ ਜਾਣਗੀਆਂ। ਉਨ੍ਹਾਂ ਇਹ ਵੀ ਦੱਸਿਆ ਕਿ ਹਰ ਰੋਜ਼ ਵੱਖ-ਵੱਖ ਥਾਵਾਂ ਤੇ ਨਾਕੇ ਦੌਰਾਨ ਸਾਰੇ ਕਰਮਚਾਰੀ ਅਤੇ ਅਧਿਕਾਰੀ ਆਪਣੇ ਮੋਬਾਈਲ ਫੋਨ ਸਵਿਚ ਆਫ ਰੱਖਣਗੇ ਤਾਂ ਕਿ ਕਿਸੇ ਵੀ ਤਰ੍ਹਾਂ ਦਾ ਕੋਈ ਦਬਾਅ ਨਾ ਪਾਇਆ ਜਾ ਸਕੇ। ਟਾਈਮ ਤੇ ਹੋਏਗੀ, ਸਰਪ੍ਰਾਈਜ਼ ਚੈਕਿੰਗ ਹੋਏਗੀ ਜਿਸ ਵਿੱਚ DSP ਟ੍ਰੈਫਿਕ, SP ਟ੍ਰੈਫਿਕ, ਸਾਡੇ ਇੰਸਪੈਕਟਰ, ਸੀਨੀਅਰ ਆਫੀਸ਼ੀਅਲ ਉਹ ਨਾਕਿਆਂ ਨੂੰ ਸੁਪਰਵਾਈਜ਼ ਕਰਨਗੇ। ਇਹ ਨਾਕਿਆਂ ਦੌਰਾਨ ਫੋਨ ਦਾ ਯੂਜ਼ ਬਿਲਕੁਲ ਅਲਾਊਡ ਨਹੀਂ ਹੋਏਗਾ ਤਾਂ ਕਿ ਕੋਈ ਅਨਡਿਊ ਇਨਫਲੂਐਂਸ ਨਾ ਹੋ ਸਕੇ ਸਾਡੀ ਫੋਰਸ 'ਤੇ। ਦੂਸਰਾ, ਅਸੀਂ ਟੈਕਨੋਲੋਜੀ ਦਾ ਯੂਜ਼ ਕਰਕੇ ਫੇਸਬੁੱਕ ਅਤੇ ਵਟਸਐਪ ਪੇਜ ਸ਼ੁਰੂ ਕਰਨ ਲੱਗੇ ਹਾਂ ਜਿੱਥੇ ਅਸੀਂ ਟ੍ਰੈਫਿਕ ਦੀ ਅਵੇਅਰਨੈਸ ਵੀ ਕਰਾਂਗੇ ਅਤੇ ਜਿੱਥੇ ਸਾਨੂੰ ਆਮ ਜਨਤਾ ਕੋਈ ਵੀ ਜਿਹੜੀ ਟ੍ਰੈਫਿਕ ਓਫੈਂਸ ਹੁੰਦਾ ਰਿਪੋਰਟ ਕਰ ਸਕਦੀ।